YouTube ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ PTPLS-B ਦੇ ਵਿੱਚ ਜਿਹੜੀ ਟਾਈਪਿੰਗ ਟੈਸਟ ਜਿਹੜਾ ਹੋਣਾ ਹੈ, ਰਿਜ਼ਲਟ ਤਾਂ ਇਹਦਾ ਆ ਚੁੱਕਿਆ, ਲਿਸਟ ਆ ਚੁੱਕੀ ਹੈ। ਹੁਣ ਸੈਕਿੰਡ ਜਿਹੜੀ ਸਟੇਜ ਆ ਉਹਦੇ ਵਿੱਚ ਟਾਈਪਿੰਗ ਟੈਸਟ ਹੋਊਗਾ ਇੰਗਲਿਸ਼ ਅਤੇ ਪੰਜਾਬੀ ਦਾ। ਤਾਂ ਉਹਦੀ ਹੀ ਆਪਾਂ ਗੱਲ ਕਰਾਂਗੇ ਕਿ ਜਿਹੜਾ ਪਿਛਲੀ ਵਾਰ ਜਿਹੜਾ 4/16/2016 ਦੇ ਵਿੱਚ ਜਿਹੜਾ ਐਗਜ਼ਾਮ ਹੋਇਆ ਸੀਗਾ ਟਾਈਪਿੰਗ ਦਾ, ਉਹਦੇ ਵਿੱਚ ਕੀ ਕੁਛ ਜਿਹੜਾ ਹੈਗਾ ਕੀਤਾ ਗਿਆ ਸੀਗਾ ਅਤੇ ਕਿਵੇਂ ਤੁਸੀਂ ਕੀਬੋਰਡ ਨੂੰ ਚੈੱਕਆਊਟ ਕਰ ਸਕਦੇ ਹੋ ਅਤੇ ਕਿਵੇਂ ਇੱਕ ਤੁਹਾਡਾ ਜਿਹੜਾ ਛੋਟਾ ਜਿਹਾ ਮੌਕ ਟੈਸਟ ਹੈ ਉਹ ਲਿਆ ਗਿਆ ਸੀਗਾ। ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ 2016 ਤੋਂ ਪਹਿਲਾਂ ਜਿਹੜੇ ਟੈਸਟ ਹੁੰਦੇ ਸੀਗੇ ਉਹਦੇ ਵਿੱਚ ਕੀ ਇੱਕ ਪੈਰਾਗ੍ਰਾਫ ਆਉਂਦਾ ਸੀਗਾ ਸਕਰੀਨ ਦੇ ਉੱਤੇ, ਸਿਰਫ ਇੱਕ ਟਾਈਮ 'ਤੇ ਜਿੰਨੇ ਵੀ ਵਰਡ ਹੁੰਦੇ ਸੀਗੇ ਉਹ ਸਾਰਾ ਹੀ ਪੈਰਾ ਇੱਕ ਟਾਈਮ 'ਤੇ ਹੀ ਤੁਹਾਡਾ ਸਕਰੀਨ 'ਤੇ ਦਿਖਾ ਦਿੱਤਾ ਜਾਂਦਾ ਸੀਗਾ ਅਤੇ ਉਸਨੂੰ ਦੇਖ ਕੇ ਲਿਖਣਾ ਹੁੰਦਾ ਸੀ। ਪਰ ਹੁਣ ਜਿਹੜਾ ਹੈਗਾ 2016 ਦੇ ਵਿੱਚ ਕੀ ਕੀਤਾ ਗਿਆ, ਚੰਕ ਸਿਸਟਮ ਜਿਹੜਾ ਹੈਗਾ ਉਹ ਵਰਤਿਆ ਗਿਆ। ਚੰਕ ਦੇ ਵਿੱਚ ਕੀ ਹੁੰਦਾ, ਜਿਵੇਂ ਤੁਸੀਂ ਮੌਕ ਟੈਸਟ ਲਾ ਕੇ ਦੇਖੇ ਹੋਣੇ ਕਿ ਇੱਕ ਜਿਹੜਾ ਪੈਰਾਗ੍ਰਾਫ ਆਉਂਦਾ ਹੈ, ਟੋਟਲ 10 ਪੈਰਾਗ੍ਰਾਫ ਹੁੰਦੇ ਨੇ ਅਤੇ ਇੱਕ ਪੈਰਾਗ੍ਰਾਫ ਲਿਖਣ ਤੋਂ ਬਾਅਦ ਤੁਸੀਂ ਐਂਟਰ ਕਲਿੱਕ ਕਰੋਗੇ ਤਾਂ ਨੈਕਸਟ ਪੈਰਾਗ੍ਰਾਫ 'ਤੇ ਉੱਤੇ ਕਲਿੱਕ ਕਰ ਦਿਓ, ਮਤਲਬ ਨੈਕਸਟ ਪੈਰਾਗ੍ਰਾਫ ਹੈ ਜਿਹੜਾ ਉਹਦੇ ਉੱਤੇ ਪਹੁੰਚ ਜਾਓਗੇ। ਅਤੇ ਇਹਦੇ ਵਿੱਚ ਤੁਸੀਂ ਬੈਕ ਵੀ ਕਰ ਸਕਦੇ ਹੋ, ਠੀਕ ਹੈ। ਜੇ ਕੋਈ ਅੱਖਰ ਤੁਹਾਡਾ ਰਹਿ ਗਿਆ, ਤੁਹਾਡੇ ਗਲਤੀ ਨਾਲ ਜਿਹੜਾ ਐਂਟਰ ਹੈ ਉਹ ਪ੍ਰੈਸ ਹੋ ਗਿਆ, ਤਾਂ ਤੁਸੀਂ ਬੈਕ ਵੀ ਇਹਦੇ ਵਿੱਚ ਆ ਸਕਦੇ ਹੋ। ਦੂਜਾ ਜਿਹੜਾ ਹੈਗਾ ਇਹਦੇ ਵਿੱਚ ਰਾਵੀ ਫੌਂਟ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਗਿਆ ਸੀਗਾ। ਰਾਵੀ ਫੌਂਟ ਦੇ ਵਿੱਚ ਤੁਸੀਂ ਲਿਖਣਾ ਅਤੇ ਤੁਸੀਂ ਪ੍ਰੈਕਟਿਸ ਵੀ ਰਾਵੀ ਫੌਂਟ ਦੇ ਵਿੱਚ ਹੀ ਕਰ ਰਹੇ ਹੋਣੇ। ਤਾਂ ਦੋ ਗੱਲਾਂ ਹੋ ਗਈਆਂ, ਇੱਕ ਤਾਂ ਰਾਵੀ ਫੌਂਟ ਵਰਤਿਆ ਗਿਆ, ਦੂਜਾ ਜਿਹੜਾ ਪੈਰਾਗ੍ਰਾਫ ਤੋਂ ਲੈ ਕੇ ਚੰਕ ਸਿਸਟਮ ਦੇ ਵਿੱਚ ਆਏ ਕਿ 10 ਚੰਕ ਜਿਹੜੇ ਆਉਣਗੇ ਉਹ ਕੰਪਲੀਟ ਕਰਨੇ ਹੋਣਗੇ। ਪਹਿਲੇ ਚੰਕ ਦਾ 80% ਜਦੋਂ ਤੁਸੀਂ ਲਿਖ ਦੋਗੇ ਤਾਂ ਹੀ ਤੁਸੀਂ ਜਿਹੜਾ ਹੈਗਾ ਦੂਸਰੇ ਚੰਕ ਦੇ ਵਿੱਚ ਜਿਹੜਾ ਸ਼ਿਫਟ ਆ ਉਹ ਹੋ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕੀਬੋਰਡ ਦੀ ਸਿਸਟਮ ਦੀ ਟੈਸਟਿੰਗ ਦੀ। ਕੀਬੋਰਡ ਟੈਸਟਿੰਗ ਵਾਸਤੇ ਤੁਹਾਨੂੰ ਜਿਹੜਾ ਹੈਗਾ 2 ਮਿੰਟ ਦਾ ਸਮਾਂ ਦਿੱਤਾ ਜਾਂਦਾ ਹੈ। ਇਹਦੇ ਵਿੱਚ ਕੀ ਕਰਦੇ ਨੇ, ਜਿਹੜੇ ਵੀ ਸਿਸਟਮ ਦੇ ਅੱਗੇ ਤੁਸੀਂ ਬੈਠੇ ਹੋ ਉਹ ਤੁਹਾਨੂੰ ਇੱਕ ਮੌਕ ਟੈਸਟ ਦੇਣਗੇ 2 ਮਿੰਟ ਦਾ ਕਿ ਤੁਸੀਂ ਜਿਹੜੇ ਆਪਣੇ ਕੀਬੋਰਡ ਦੇ ਸਾਰੇ ਬਟਨ ਜਿਹੜੇ ਚੈੱਕ ਕਰ ਲਓ ਸਹੀ ਚੱਲਦੇ ਨੇ ਜਾਂ ਫਿਰ ਨਹੀਂ। ਤੁਸੀਂ 2 ਮਿੰਟ ਦੇ ਵਿੱਚ ਜਿਹੜਾ ਤੁਹਾਡਾ ਪੈਰਾਗ੍ਰਾਫ ਹੋਊਗਾ ਉਹ ਲਿਖਣਾ ਹੋਊਗਾ। ਜੇਕਰ ਤੁਹਾਡੇ ਸਾਰੇ ਬਟਨ ਉਹਦੇ ਵਿੱਚ ਲਿਖਣ ਤੋਂ ਬਾਅਦ ਉਹਦਾ ਪ੍ਰਿੰਟ ਜਿਹੜਾ ਹੈਗਾ ਉਹ ਕੱਢ ਕੇ ਜਿਹੜਾ ਹੈਗਾ ਲੈ ਕੇ ਜਾਣਗੇ ਅਤੇ ਉਹਦੇ ਉੱਤੇ ਡੈਕਲੇਰੇਸ਼ਨ ਹੋਊਗਾ, ਉਹਦੇ ਉੱਤੇ ਤੁਹਾਡੇ ਸਾਈਨ ਕਰਾਉਣਗੇ ਤਾਂ ਕਿ ਤੁਸੀਂ ਬਾਅਦ ਦੇ ਵਿੱਚ ਇਹ ਨਾ ਕਹਿ ਦਿਓ ਕਿ ਸਾਡਾ ਕੀਬੋਰਡ ਨਹੀਂ ਚੱਲ ਰਿਹਾ ਸੀਗਾ। ਅਤੇ ਹੁਣ ਜਿਹਦਾ ਕੀਬੋਰਡ ਨਹੀਂ ਚੱਲਦਾ ਉਹ ਨਾਲ ਦੇ ਨਾਲ ਜਿਹੜਾ ਹੈਗਾ ਚੇਂਜ ਕਰ ਦਿੰਦੇ ਨੇ, ਦੂਸਰਾ ਜਿਹੜਾ ਕੀਬੋਰਡ ਹੈ ਉਹ ਤੁਹਾਨੂੰ ਦੇ ਦਿੰਦੇ ਨੇ। ਇਹ ਬਹੁਤ ਵਧੀਆ ਪਹਿਲ ਕੀਤੀ ਸੀਗੀ PTPLS-B ਬੋਰਡ ਵੱਲੋਂ ਅਤੇ ਇਸ ਵਾਰ ਵੀ ਇਹੀ ਜਿਹੜਾ ਹੈਗਾ ਇਹੀ ਕੀਤਾ ਜਾਣਾ, ਜਿਹੜਾ 2016 ਦੇ ਵਿੱਚ ਕੀਤਾ ਗਿਆ ਸੀਗਾ ਕਿ ਟਾਈਪਿੰਗ ਦੇ ਵਿੱਚ ਜਿਹੜਾ ਹੈਗਾ ਕਿਸੇ ਨੂੰ ਵੀ ਕੋਈ ਵੀ ਗਲਤੀ ਜਿਹੜੀ ਹੈਗੀ ਆ ਉਹ ਨਾ ਹੋਵੇ, ਨਾ ਹੀ ਬੋਰਡ ਦੀ ਨਾ ਹੀ ਕੋਈ ਕੈਂਡੀਡੇਟ ਦੀ। ਅਤੇ ਉਸ ਤੋਂ ਬਾਅਦ ਸਿਸਟਮ ਦੀ ਜਿਹੜੀ ਟੈਸਟਿੰਗ ਹੈ, ਸਿਸਟਮ ਤਾਂ ਦੇਖੋ ਚੱਲ ਹੀ ਰਿਹਾ। ਜੇਕਰ ਤੁਹਾਡੀ ਚੰਗੀ ਤਰ੍ਹਾਂ ਟਾਈਪਿੰਗ ਉੱਥੇ ਹੋ ਰਹੀ ਹੈ ਤਾਂ ਜਿਹੜਾ ਹੈਗਾ ਸਿਸਟਮ ਬਾਕੀ ਸਿਸਟਮ ਦਾ ਕੰਮ ਕਰ ਹੀ ਰਿਹਾ ਹੈ। ਉਸ ਤੋਂ ਬਾਅਦ ਤੁਹਾਡਾ 2 ਮਿੰਟ ਤੋਂ ਬਾਅਦ 2 ਮਿੰਟ ਇੰਗਲਿਸ਼ ਦੇ 2 ਮਿੰਟ ਪੰਜਾਬੀ ਦੇ ਟਾਈਪਿੰਗ ਟੈਸਟ ਹੋਣ ਤੋਂ ਬਾਅਦ ਤੁਹਾਡਾ ਰੀਅਲ ਜਿਹੜਾ ਟੈਸਟ ਹੈ ਉਹ ਫਿਰ ਕੰਡਕਟ ਹੁੰਦਾ ਜਦੋਂ ਸਾਰਿਆਂ ਦੇ ਜਿਹੜੇ ਕੀਬੋਰਡ ਨੇ ਸਹੀ ਚੱਲਣ ਆ ਜਾਂਦੇ ਨੇ। ਫਿਰ ਤੁਹਾਡਾ ਜਿਹੜਾ ਸਾਰਿਆਂ ਦਾ ਜਿਹੜਾ ਹੈਗਾ ਟਾਈਪਿੰਗ ਟੈਸਟ ਜਿਹੜਾ ਉਹ ਕੰਡਕਟ ਹੁੰਦਾ, 10 ਮਿੰਟ ਦਾ ਸਮਾਂ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਾਈਨਲ ਦਾ ਉਹ ਨਾਲ ਦੀ ਨਾਲ ਤੁਹਾਨੂੰ ਜਿਹੜਾ ਰਿਜ਼ਲਟ ਹੈ ਉੱਥੋਂ ਹੀ ਕੱਢ ਕੇ ਜਿਹੜਾ ਹੈਗਾ ਤੁਹਾਨੂੰ ਪਤਾ ਲੱਗ ਜਾਂਦਾ, ਉੱਥੋਂ ਹੀ ਕੱਢ ਕੇ ਰਿਜ਼ਲਟ ਜਿਹੜਾ ਉਹ ਦਿਖਾ ਦਿੰਦੇ ਨੇ, ਫੇਲ ਹੈ ਜਾਂ ਪਾਸ ਹੈ, ਠੀਕ ਹੈ ਜੀ। ਤਾਂ ਇਹ ਸੀਗਾ ਜੀ ਸਾਰਾ ਪ੍ਰੋਸੈਸ। ਹੁਣ ਜਿਹੜਾ ਹੈਗਾ PTPLS-B ਬੋਰਡ ਜਿਹੜਾ ਟਾਈਪਿੰਗ ਟੈਸਟ ਹੋਣਾ ਇਸ ਵਾਰ ਵੀ ਉਹ ਵੀ ਜਲਦੀ ਹੀ ਲਿਆ ਜਾਊਗਾ। ਬਾਕੀ ਜਿਵੇਂ ਤੁਸੀਂ ਜਾਣਦੇ ਹੋ ਬਾਕੀ ਪ੍ਰੋਸੈਸ ਜਿਹੜੀ ਹੈਗੀ ਉਹ ਵੀ ਚੱਲ ਰਹੀ ਹੈ ਅਤੇ ਇਸ ਦੀ ਵੀ ਡੇਟਸ ਜਿਹੜੀਆਂ ਹੈਗੀਆਂ ਜਲਦੀ ਹੀ ਆਉਣਗੀਆਂ। ਜਿਵੇਂ ਵੀ ਆਉਣਗੀਆਂ ਤੁਹਾਨੂੰ ਜਿਹੜਾ ਹੈਗਾ ਦੱਸ ਦਿੱਤਾ ਜਾਵੇਗਾ। ਜੁੜੇ ਰਹੋ ਸਾਡੇ ਚੈਨਲ ਨਾਲ ਅਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਥੈਂਕ ਯੂ।